आत्मा दे सुख लई सरब सांझी कुर्बानी। नानक अंग दी अमर राम अर्जन हर गोविंद, हर राय हर कृष्ण जी तेग गोविंद मर गिंद। तू दाता सर्वत का जो है दिया जनता, तेरा ही परपंच है आदि मध्य और अंत। बलहारी गुरु अपने दोहारी सदवार, जिन मानस ते देव ते किए करत न लागी वार। जे सो चंदा युगवे सूरज चढ़े हजार, एते चानन हुंदिया गुर बिन कोर अंधार। नमस्कार है दाता जी एक दासन माने दी, मन अर्ज ते कर दे पूरी आसन माने दी, मन अर्ज ते कर दे पूरी आसन माने दी। मेहर करो ता पिंगले भी चढ़ जान पहाड़ी ते, आउन बसंत बहारा जी कविता फलवाड़ी ते, आउन बसंत बहारा जी कविता फलवाड़ी ते। नमस्कार है दाता जी एक दासन माने दी, मन अर्ज ते कर दे पूरी आसन माने दी, मन अर्ज ते कर दे पूरी आसन माने दी। मेहर करो ता पिंगले भी चढ़ जान पहाड़ी ते, आउन बसंत बहारा जी कविता फलवाड़ी ते, आउन बसंत बहारा जी कविता फलवाड़ी ते। हुंदी जिवें रंग दमक चंबेरां फुल्लां दी, मेले लगे रहन मसीती खाज मुल्लां दी, मेले लगे रहन मसीती खाज मुल्लां दी। खेडण वालियां टीमां नूं जो माण खिलाड़ी ते, आउण बसंत बहारां दी कविता फलवाड़ी ते, आउण बसंत बहारां दी कविता फलवाड़ी ते। चलण जो फुल चढ़ियां अमृत सार दवाली ते, लाउण कवीशर चढ़ियां कर दो मेर सवाली ते, लाउण कवीशर चढ़ियां कर दो मेर सवाली। हसन जेवे फुल सखी दुल्हन दी साड़ी ते, आउन बसंत बहारां दी कविता फलवाड़ी ते, आउन बसंत बहारां दी कविता फलवाड़ी ते। सुन के गेंद ख्यालां दी ते सभा च खेलां मैं, सुट के गेंद ख्यालां दी ते सभा च खेलां मैं, जो करमां नाल विछड़ गए ख्यालां नाल मेलां मैं, जो करमां नाल विछड़ गए ख्यालां नाल मेलां मैं। पहलियां नालों अगे जावां तुरां पछाड़ी ते, पहलियां नालों अगे जावां तुरां पछाड़ी ते, आउण बसंत बहारां दी कविता फलवाड़ी ते, आउण बसंत बहारां दी कविता फलवाड़ी ते। लफ्ज़ां विच मिठास महक बने कस्तूरी दी, पौण सियाने कदर हमेशा रचना पूरी दी, पौण सियाने कदर हमेशा रचना पूरी दी। हुंदी देवे लाज मर्द दी मुछत दाड़ी ते, आउण बसंत बहारां दी कविता फलवाड़ी ते, आउण बसंत बहारां दी कविता फलवाड़ी ते। बदल होए तू मोर जिस तरह पहलां पौंदा ए, बदल होए तू मोर जिस तरह पहलां पौंदा ए, जग जिस तरह सूरमियां दे साके गाउंदा ए, जग जिस तरह सूरमियां दे साके गाउंदा ए। कुदरत दिसदी कादर दी जो अख उगाड़ी ते, कुदरत दिसदी कादर दी जो अख उगाड़ी ते, आउण बसंत बहारां दी कविता फलवाड़ी ते, आउण बसंत बहारां दी कविता फलवाड़ी ते। पिया हरदम पानी पानी कहिंदा ए, मुदता होना कौ मेरा दा मीना पैंदा ए, मुदता होना कौ मेरा दा मीना पैंदा ए। जोगी आखे मेर करो हुण जाटियां नाड़ी ते, आउण बसंत बहारां दी कविता फलवाड़ी ते, आउण बसंत बहारां दी कविता फलवाड़ी ते। अज दे इस दीवान विच साडी अते अपनी हाजरी लवाउण लई सरबत गुरु खालसा जी
ਗੁਰੂ ਸਾਹਿਬਾਂ ਦਾ ਬਣਾਇਆ ਹੋਇਆ ਨਾਰਾ ਬੁਲੰਦ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਕਮ ਹੋਇਆ ਅੰਮ੍ਰਿਤ ਦੀ ਸ਼ਕਤੀ ਔਰ ਚੌਧਰੀ ਡੱਲੇ ਦੀ ਪਰਖ ਦਾ ਪ੍ਰਸੰਗ ਅੱਜ ਦੇ ਦੀਵਾਨ ਵਿੱਚ ਮੈਂ ਸੰਗਤਾਂ ਤੱਕ ਪਹੁੰਚਾ ਸਕਾਂ। ਗੱਲ ਉਸ ਵੇਲੇ ਦੀ ਹੈ ਜਦ ਗੁਰੂ ਦਸਮ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਸਰਸਾ 'ਤੇ ਜੰਗ ਲੜ ਕੇ ਚਮਕੌਰ ਸਾਹਿਬ ਦੀ ਉਸ ਧਰਮ ਯੁੱਧ ਵਿੱਚ 1.25 ਲੱਖ ਨੂੰ 1 ਲੜਾ ਕੇ ਮਹਾਂ ਸਿੰਘ ਨੂੰ ਦਰਸ਼ਨ ਦੇ ਕੇ ਟੁੱਟੀ ਗੰਢ ਕੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦਮਦਮੇ ਸਾਹਿਬ ਸਾਬੋ ਕੀ ਤਲਵੰਡੀ ਆ ਪਹੁੰਚੇ। ਦੀਵਾਨ ਲੱਗਾ ਹੋਇਆ, ਹਜ਼ਾਰਾਂ ਲੋਕ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਆ ਰਹੇ ਸਨ। ਇੰਨਿਆਂ ਚਿਰਾਂ ਨੂੰ ਬਾਬਾ ਮਨੀ ਸਿੰਘ ਜੀ ਦੇ ਨਾਲ ਗੁਰੂ ਸਾਹਿਬਾਂ ਦੇ ਮਹਿਲ ਦਿੱਲੀ ਤੋਂ ਪਹੁੰਚ ਗਏ। ਸੰਗਤਾਂ ਵੱਲੇ ਮਾਈਆਂ ਨੇ ਵੇਖਿਆ, ਸਾਹਿਬਜ਼ਾਦੇ ਨਜ਼ਰ ਨਹੀਂ ਆਏ। ਗੁਰਦੇਵ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਮੇਰੇ ਜਾਨਾਂ ਤੋਂ ਪਿਆਰੇ, ਸਾਡੇ ਜਾਨਾਂ ਤੋਂ ਪਿਆਰੇ ਚਾਰੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ, ਮਾਤਾ ਗੁਜਰੀ ਨਜ਼ਰ ਨਹੀਂ ਆਉਂਦੀ, ਉਹ ਕਿੱਥੇ ਹਨ? ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸੰਗਤਾਂ ਵੱਲੇ ਇਸ਼ਾਰਾ ਕਰਕੇ ਆਖਿਆ, ਜੀਤਾਂ ਜੀ ਇਹਨਾਂ ਲੋਕਾਂ ਤੋਂ ਉਹ ਵਟਾਲੇ ਨੇ ਤੁਹਾਡੇ ਸਾਹਿਬਜ਼ਾਦੇ ਵਾਰ ਕੇ ਮੈਂ ਆਹ ਪੁੱਤਰ ਤੁਹਾਨੂੰ ਲੈ ਦਿੱਤੇ ਨੇ। ਡੱਲੇ ਚੌਧਰੀ ਨੇ ਜਦੋਂ ਇਹ ਗੱਲ ਸੁਣੀ ਕਹਿਣ ਲੱਗਾ, ਮਹਾਰਾਜ ਤੁਹਾਡੇ ਸਾਹਿਬਜ਼ਾਦੇ ਵਾਰੇ ਗਏ, ਤੁਹਾਡੇ ਜਾਨਾਂ ਤੋਂ ਪਿਆਰੇ ਸਿੱਖ ਵਾਰੇ ਗਏ, ਮੈਨੂੰ ਸੱਦਦੇ, ਮੈਂ ਹੁਣ ਹੀ ਟਾਲ ਦਿੰਦਾ। ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਚੌਧਰੀ ਡੱਲੇ ਨੇ ਜਿਵੇਂ ਆਪਣੇ ਆਪ ਨੂੰ ਪੇਸ਼ ਕੀਤਾ, ਉਸ ਵੇਲੇ ਦੀ ਕਹਾਣੀ ਮੇਰੇ ਸਾਥੀ ਪੇਸ਼ ਕਰ ਰਹੇ ਨੇ। ਅੱਜ ਦੇ ਦੀਵਾਨ ਵਿੱਚ ਮੇਰਾ ਸਾਥ ਦੇ ਰਹੇ ਨੇ ਮੇਰੇ ਚੰਗੇ ਕਾਕੇ ਦਲਬੀਰ ਸਿੰਘ ਜੀ ਮਹਿਮੇ ਚੱਕੀਆ, ਰੂੜੇ ਹਸਲੀਆ, ਸਰਦਾਰਾ ਸਿੰਘ ਜੀ ਸ਼ੌਂਕੀ ਅਤੇ ਗੁਰਮੁਖ ਸਿੰਘ ਐਮਏ। ਪਿਆਰ ਨਾਲ ਸੁਣੋ, ਚੌਧਰੀ ਡੱਲਾ ਆਪਣੇ ਆਪ ਨੂੰ ਗੁਰਦੇਵ ਦੇ ਪੇਸ਼ ਐਉਂ ਕਰ ਰਿਹਾ ਹੈ। ਡੱਲਾ ਕਹਿੰਦਾ, ਗੁਰੂ ਜੀ ਸੁਣਾਵਾਂ ਗੱਲ ਮੈਂ, ਅਰੇ ਜੀ ਕਰਨ ਇੱਕ ਆਇਆ ਚੱਲ ਮੈਂ, ਸਾਨੂੰ ਨਵਾਰੀ ਏਦਾਂ ਲਲਕਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਮੈਂ ਦਾਤਾ ਡੱਲਾ ਚੌਧਰੀ ਅਲਾਕਿਆ, ਕਹਿੰਦੇ ਮੈਨੂੰ ਲੋਕ ਪੁੱਤਰ ਲੜਾਕਿਆ, ਛੱਡਣਾ ਤੰਗੀ ਦੇ ਕੇ ਕਿੰਨੇ ਸੀ ਤੁਸਾਂ ਨੂੰ ਕੱਢਣਾ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਮਾਤਾ ਗੁਜਰੀ ਤੇ ਬੱਚਿਆਂ ਦਾ ਜੋੜਾ ਜੀ, ਪਾਉਂਦਾ ਤੁਹਾਡੇ ਨਾਲੋਂ ਕਦੇ ਨਾ ਵਿਛੋੜਾ ਜੀ, ਟੁੱਟਦੇ ਨਾ ਫੁੱਲ ਹੀਰਿਆਂ ਦੇ ਹਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਜਦੋਂ ਤੁਸੀਂ ਗਏ ਸੀ ਚਮਕੌਰ ਦੀ ਗੜੀ, ਮੇਰੀ ਨਾਲ ਹੋਵਦੀ ਦੇ ਤਾਕਤ ਬੜੀ, ਬੱਜਦੇ ਨਵਾਰੀ ਜੋ ਤੁਸਾਂ ਰਖਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਸਾਡੇ ਥੱਲੇ ਸੂਲਾਂ ਦਾ ਵਿਛਾਉਣਾ ਕੋ, ਜੰਗਲਾਂ ਚ ਪੈਂਦਾ ਮਾਛੂਆੜੇ ਸੋਹਣਾ ਕੋਣ, ਵੱਡੇ ਕਾਨੂੰ ਦੁਖੜੇ ਸਹਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਦੱਸੋ ਕਿਹੜੀਆਂ ਗੱਲਾਂ ਦੀ ਲੋੜ ਹੈ, ਦੱਸੋ ਦਾ ਤਾਂ ਮੇਰੇ ਗੋਚਰੀ ਜੋ ਥੋੜ ਹੈ, ਚੇਲੀਆਂ ਦੀ ਹੋਣੀ ਟਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਗੁਰੂ ਸਾਹਿਬ ਡੱਲੇ ਨੂੰ ਪਰਖਣਾ, ਰਹੁ ਇਹਦੇ ਮਨ ਚ ਜਰਾ ਵੀ ਹਰਖਣਾ, ਜੋ ਵੀ ਕਹੇ ਚੋਜ ਪਰ ਵਦਗਾਰ ਦੇ, ਦਾਸ ਨੂੰ ਜੇ ਉਸ ਮੌਕੇ ਤੇ ਵੰਗਾਰ ਦੇ। ਸਤਿਗੁਰਾਂ ਨੇ ਚੌਧਰੀ ਡੱਲੇ ਦੀਆਂ ਗੱਲਾਂ ਨੂੰ ਬੜੇ ਪ੍ਰੇਮ ਨਾਲ ਸੁਣਿਆ, ਲੋਕ ਵੀ ਸੁਣ ਰਹੇ ਸਨ। ਡੱਲਾ ਬੜੇ ਦਮ ਗਜੇ ਮਾਰ ਰਿਹਾ ਸੀ, ਗੁਰਦੇਵ ਦੇ ਚਰਨਾਂ ਵਿੱਚ ਝੁਕਿਆ ਹੋਇਆ ਚੌਧਰੀ ਡੱਲਾ ਇਹ ਫਖਰ ਕਰ ਰਿਹਾ ਸੀ, ਮਹਾਰਾਜ ਮੇਰਾ 500 ਜੰਗੀ ਜਵਾਨ ਤੁਹਾਡੇ ਉੱਤੋਂ ਜਾਨਾ ਵਾਰ ਦਿੰਦਾ, ਤੁਹਾਨੂੰ ਅਨੰਦਪੁਰ ਦਾ ਕਿਲ੍ਹਾ ਛੱਡਣਾ ਨਾ ਪੈਂਦਾ, ਤੁਹਾਨੂੰ ਸਰਸਾ ਦੀ ਲੜਾਈ ਲੜਨੀ ਨਾ ਪੈਂਦੀ, ਤੁਹਾਡੇ ਸਾਹਿਬਜ਼ਾਦੇ ਛੋਟੇ ਛੋਟੇ ਅਤੇ ਮਾਤਾ ਗੁਜਰੀ ਵਿਛੜਦੇ ਹੀ ਨਾ, ਚਮਕੌਰ ਸਾਹਿਬ ਦੀ ਕੱਚੀ ਹਵੇਲੀ ਵਿੱਚ ਜੇ ਮੇਰੇ ਜਵਾਨ ਤੁਹਾਡੇ ਨਾਲ ਹੁੰਦੇ
ਇਹ ਲੱਖਾਂ ਦਾ ਮੁਕਾਬਲਾ ਕਰਕੇ ਤੁਹਾਡੇ ਸਿਰ ਆਈ ਹੋਣੀ ਟਾਲ ਦਿੰਦੇ। ਮਹਾਰਾਜ ਤੁਹਾਨੂੰ ਨੰਗੀ ਪੈਰੀ ਮਾਛੂਵਾੜੇ ਦੇ ਜੰਗਲਾਂ ਵਿੱਚ ਨਾ ਪਾਉਣਾ ਪੈਂਦਾ, ਤੁਹਾਨੂੰ ਕੰਡਿਆਂ ਤੇ ਨਾ ਸੌਣਾ ਪੈਂਦਾ। ਗੁਰਦੇਵ ਮੈਂ ਤੁਹਾਡੇ ਹਾਜ਼ਰ ਹਾਂ, ਜਦ ਵੀ ਲੋੜ ਪਵੇ ਮੈਂ ਪਰਖ ਵਿੱਚ ਪੂਰਾ ਉਤਰਾਂਗਾ। ਅਮੀਰ ਰੱਖਦਾ ਹਾਂ ਗੁਰਦੇਵ, ਤੁਹਾਡੀ ਸੇਵਾ ਕਰਕੇ ਮੈਂ ਆਪਣਾ ਜਨਮ ਸਫਲਾ ਕਰਾਂਗਾ। ਕਲਗੀ ਵਾਲੇ ਪਾਤਸ਼ਾਹ ਮੁਸਕਰਾਏ, ਪੁੱਤਰਾਂ ਦੇ ਦਾਨੀ ਮੁਸਕਰਾਏ, 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਨੂੰ ਲੋਕਾਂ ਤੋਂ ਵਾਰ ਦੇਣ ਵਾਲੇ ਮੁਸਕਰਾ ਕੇ ਕਹਿਣ ਲੱਗੇ, ਚੌਧਰੀ ਡਲਿਆ ਸੂਰਮਾ ਕਾਇਮ ਰਹਿਣਾ ਚਾਹੀਦਾ, ਕਦੇ ਕਦੇ ਜਵਾਨਾਂ ਦੀ ਪਰਖ ਹੋ ਜਾਇਆ ਕਰਦੀ ਹੈ, ਤੂੰ ਕਾਇਮ ਰਹੀ ਅਸੀਂ ਉਹ ਸਮੇਂ ਦੀ ਉਡੀਕ ਕਰਾਂਗੇ ਜਦ ਤੇਰੀ ਅਸੀਂ ਪਰਖ ਕਰ ਸਕੀਏ। ਗੱਲਾਂ ਹੋ ਰਹੀਆਂ ਸਨ, ਇੱਕ ਲਾਹੌਰ ਦੇ ਰਹਿਣ ਵਾਲਾ ਕਾਰੀਗਰ ਸਿੱਖ, ਰਾਮਗੜੀਆ ਸਿੱਖ, ਪ੍ਰੇਮੀ ਸਿੱਖ ਇੱਕ ਰਾਈਫਲ ਲਿਆ ਕੇ ਪੇਸ਼ ਹੋਇਆ ਗੁਰਦੇਵ ਦੇ ਸਾਹਮਣੇ। ਬੰਦੂਕ ਰੱਖ ਕੇ ਕਹਿਣ ਲੱਗਾ, ਗੁਰਦੇਵ ਇਹ ਮੈਂ 40 ਦਿਨਾਂ ਵਿੱਚ ਤਿਆਰ ਕੀਤੀ ਹੈ, ਸੱਚੇ ਪਾਤਸ਼ਾਹ ਮੈਂ ਚਾਹੁੰਦਾ ਹਾਂ ਕਿ ਇਸ ਨੂੰ ਪਰਖ ਮੇਰੇ ਹੁੰਦਿਆਂ ਲਵੋ। ਗੁਰਦੇਵ ਨੇ ਆਪਣੇ ਹਸਤ ਕਮਲਾਂ ਨਾਲ ਬੰਦੂਕ ਨੂੰ ਚੁੱਕਿਆ, ਬੜੀ ਚੰਗੀ ਨਿਗਾਹ ਨਾਲ ਇਸ ਵੱਲ ਵੇਖਿਆ ਤੇ ਪੁੱਛਣ ਲੱਗੇ, ਸਿੱਖਾ ਇਹ ਕਿੱਡੀ ਕੁ ਚੰਗੀ ਹੈ। ਪ੍ਰੇਮ ਵਿੱਚ ਆਇਆ ਸਿੱਖ ਆਪਣੀ ਬੰਦੂਕ ਦੀਆਂ ਸਿਫਤਾਂ ਗੁਰਦੇਵ ਦੇ ਦਰਬਾਰ ਵਿੱਚ ਇਉਂ ਕਰਨ ਲੱਗਾ, ਪਿਆਰ ਨਾਲ ਸੁਣੀਏ। ਇੱਕ ਸਿੱਖ ਨੇ ਰਫਲ ਦਨਾਲੀ ਰੱਖੀ ਗੁਰਾਂ ਦੇ ਅੱਗੇ, ਸਿੱਖਾ ਇਸ ਵਿੱਚ ਕੀ ਨੇ ਸਿਵਤਾਂ ਪੁੱਛਣ ਪਰਖਣ ਲੱਗੇ। ਹੱਥ ਬੰਨ ਕੇ ਸਿੱਖ ਆਖਦਾ, ਸੁਣੋ ਜਗਤ ਦੇ ਵਾਲੀ, ਮਿਹਨਤ ਨਾਲ ਤਿਆਰ ਕੀਤੀ ਏ ਜੋ ਰਫਲ ਦਨਾਲੀ। ਦਾਦਾ ਜੀ ਦਾ ਘੋੜਾ ਦੱਬੋ ਵਾਂਗ ਬਦਲ ਦੇ ਗੱਜੂ, ਇਹ ਜਾਵੇਗੀ ਪਾੜੇ ਪਾਉਂਦੀ ਜਿਧਰ ਨਿਸ਼ਾਨਾ ਵੱਜੂ। ਮੇਰੀ ਦੂਰ ਦੂਰ ਤੋਂ ਮਾਰੇ ਇਸ ਦੀ ਲੰਮੀ ਨਾਲੀ, ਮਿਹਨਤ ਨਾਲ ਤਿਆਰ ਕੀਤੀ ਏ ਜੋ ਰਫਲ ਦਨਾਲੀ। ਜੋਲਨੀ ਸੋਹਣੀ ਇਸ ਦੀ ਵੇਖਣ ਦੇ ਵਿੱਚ ਸਾਦੀ, ਲੋਹਾ ਇਸ ਨੂੰ ਪੱਕਾ ਲੱਗਾ ਮਿਹਨਤ ਨਾਲ ਖਰਾਦੀ। ਇਸ ਦਾ ਮਿਸ ਨੀ ਹੋਣਾ, ਵਾਰ ਨੀ ਜਾਣਾ ਖਾਲੀ, ਮਿਹਨਤ ਨਾਲ ਤਿਆਰ ਕੀਤੀ ਏ ਜੋ ਰਫਲ ਦਨਾਲੀ। ਬਾਬਾ ਜੀ ਮੈਂ ਇਹਦੀਆਂ ਸਭੇ ਚੀਜ਼ਾਂ ਪਰਖੀਆਂ ਟੋਈਆਂ, ਜੰਗ ਵਿੱਚ ਜਾ ਕੇ ਪਤੇ ਲੱਗਣਗੇ ਜਿੱਥੇ ਪਰਖਾਂ ਹੋਈਆਂ। ਇਸ ਨੂੰ ਕਾਇਮ ਕਰਨ ਵਿੱਚ ਮੇਰੇ ਲੱਗੇ ਨੇ ਦਿਨ 40, ਮਿਹਨਤ ਨਾਲ ਤਿਆਰ ਕੀਤੀ ਏ ਜੋ ਰਫਲ ਦਨਾਲੀ। ਮੈਂ ਵਾਸੀ ਲਾਹੌਰ ਦਾ ਤਾਂ ਕੰਮ ਕਰਾਂ ਤਰਖਾਣਾ, ਪੇੜ ਕਬੂਲੋ ਖੁਸ਼ੀਆਂ ਦੇ ਉਹ ਮੈਂ ਵਾਪਸ ਮੁੜ ਜਾਣਾ। ਇੰਨੀ ਕਾਗੇ ਖੁਸ਼ੀ ਚ ਆ ਗਈ ਰੱਬੀ ਜੋਤ ਅਕਾਲੀ, ਮਿਹਨਤ ਨਾਲ ਤਿਆਰ ਕੀਤੀ ਏ ਜੋ ਰਫਲ ਦਨਾਲੀ। ਹਰ ਬੇਦਰ ਹੰਕਾਰ ਨੀ ਪਾਉਂਦਾ ਗੁਰਬਾਣੀ ਫਰਮਾਉਂਦੀ, ਤਾਂਜੋ ਈਂਦਾ ਤੇਰੇ ਦਰ ਤੇ ਕਰਨੀ ਸੀ ਸੁਣਵਾਉਂਦੀ। ਗੁਰਮੁਖ ਸਿੰਘ ਨੂੰ ਪਰਖਣ ਵਾਲੀ ਜੋਗੀ ਬਲਤ ਬਣਾ ਲਈ, ਮਿਹਨਤ ਨਾਲ ਤਿਆਰ ਕੀਤੀ ਏ ਜੋ ਰਫਲ ਦਨਾਲੀ। ਸੱਚੇ ਪਾਤਸ਼ਾਹ ਨੇ ਮੁਸਕਰਾ ਕੇ ਆਖਿਆ, ਚੌਧਰੀ ਡਲਿਆ ਤੂੰ ਜਿਹੜੀ ਗੱਲ ਕਹਿ ਰਿਹਾ ਸਾਂ, ਆ ਜਾ ਉਸ ਗੱਲ ਬਾਰੇ ਵੀ ਸੋਚ ਲਈਏ। ਇਸ ਰਾਈਫਲ ਦੀ ਕਰਨੀ ਆ ਪਰਖ, ਤੇਰਾ 500 ਜਵਾਨ ਜਿਹੜਾ ਸਾਡੇ ਲਈ ਜਾਨ ਮਾਰਨ ਲਈ ਤਿਆਰ ਹੈ, ਉਸ ਸੂਰਮੇ ਚੋਂ ਇੱਕ ਲਿਆ ਇਸ ਬੰਦੂਕ ਦਾ ਨਿਸ਼ਾਨਾ ਮਾਰ ਕੇ ਵੇਖਣਾ। ਮੇਰੇ ਗੁਰਦੇਵ ਪਿਆਰ ਵਿੱਚ ਆਏ ਚੌਧਰੀ ਡੱਲੇ ਨੂੰ ਪਰਖਣ ਲਈ, ਇਉਂ ਕਹਿ ਰਹੇ ਸਨ। ਫੜ ਕੇ ਰਫਾਲ ਉੱਠੇ ਲਲਕਾਰ ਕੇ, ਗੁਰੂ ਸਾਹਿਬ ਕਹਿਣ ਡੱਲੇ ਨੂੰ ਵੰਗਾਰ ਕੇ। ਖਬਰੇ ਮਿਲੇ ਨਾ ਵੇਰਾ ਫੇਰ ਡੱਲਿਆ, ਲਿਆਣੀ ਛੇਤੀ ਆਪਣਾ ਦਲੇਰ ਡੱਲਿਆ। ਆਵੇ ਮੌਤ ਨੂੰ ਵੰਗਾਰ ਕੇ, ਅਸਾਂ ਅੱਜ ਵੇਖਣਾ ਨਿਸ਼ਾਨਾ ਮਾਰ ਕੇ। ਰੋਂਦਿਆਂ ਨੇ ਕਰ ਜੇਰ ਡੱਲਿਆ, ਲਿਆਣੀ ਛੇਤੀ ਆਪਣਾ ਦਲੇਰ ਡੱਲਿਆ। ਕਿਹੜਾ ਠੱਲ ਸਕੇ ਦਰ ਯਾਦ ਮੌਜ ਨੂੰ, ਕੱਲਾ ਸ਼ੇਰ ਬੜਾ ਗਿੱਦੜਾਂ ਦੀ ਫੌਜ ਨੂੰ। ਸ਼ੇਰ ਨਾਲ ਲੜਾ ਕੇ ਲਿਆ ਕੇ ਕੇਰ ਡੱਲਿਆ, ਲਿਆਣ ਛੇਤੀ ਆਪਣਾ ਦਲੇਰ ਡੱਲਿਆ। ਗੱਲਾਂ ਲੈਣੀਆਂ ਨੇ ਬਹੁਤ ਸੌਖੀਆਂ, ਸਿੱਖੀ ਦੀਆਂ ਮੰਜ਼ਲਾਂ ਬੇਅੰਤ ਔਖੀਆਂ। ਚਾਂਦਨੀ ਇੱਥੇ ਹੇਰ ਫੇਰ ਡੱਲਿਆ, ਲਿਆਣ ਛੇਤੀ ਆਪਣਾ ਦਲੇਰ ਡੱਲਿਆ। ਸਿੱਖੀ ਦੇ ਚੰਨੇ ਬਣਾ ਕਟਣ ਤਾਈ ਐ, ਸਿੱਖੀ ਦੇ ਸਕੂਲ ਸੀਸ ਫੀਸ ਲਾਈ ਐ। ਇਸ ਘਰ ਹੈ ਨੀ ਮੇਰ ਤੇਰ ਡੱਲਿਆ, ਇਸ ਘਰ ਹੈ ਨੀ ਮੇਰ ਤੇਰ ਡੱਲਿਆ, ਲਿਆਣ ਛੇਤੀ ਆਪਣਾ ਦਲੇਰ ਡੱਲਿਆ। ਘਰ ਉੱਕਾ ਗੱਪੀਆਂ ਦੀ ਲੋੜ ਨਹੀਂ, ਪਰ ਇੱਥੇ ਟੋਕ ਟੋਰਾਂ ਦੀ ਵੀ ਥੋੜ ਨਹੀਂ। ਹੁੰਦੀ ਆ ਜਮਾਈ ਬੋਤੀ ਵੇਰ ਡੱਲਿਆ, ਲਿਆਣ ਛੇਤੀ ਆਪਣਾ ਦਲੇਰ ਡੱਲਿਆ। 500 ਜਵਾਨ ਤੇਰਾ ਜੰਗੀ ਸੂਰਮਾ, ਚਾਹੁੰਦਾ ਏ ਜੋ ਮੌਤ ਮੂੰਹ ਮੰਗੀ ਸੂਰਮਾ। ਕਰਦਾ ਜੋ ਗੱਲਾਂ ਵੇਰ ਵੇਰ ਡੱਲਿਆ, ਲਿਆਣ ਛੇਤੀ ਆਪਣਾ ਦਲੇਰ ਡੱਲਿਆ।
ਜਮਾ ਜਵਾਨ ਕੋਈ ਬਿਨਾ ਆਈ ਭਲਾ ਕਿਹੜਾ ਦਿੰਦਾ ਜਾਨ ਕੋਈ ਡੱਟ ਜਾਵੇ ਵਾਂਗ ਰਸ ਮੇਰ ਡੱਲਿਆ ਡੱਟ ਜਾਵੇ ਵਾਂਗ ਰਸ ਮੇਰ ਡੱਲਿਆ ਜਾਗ ਛੇਤੀ ਆਪਣਾ ਦਲੇਰ ਡੱਲਿਆ ਗਿੱਦੜ ਨਾ ਚੋਰੇ ਚਾਨਣ ਕੋਇਲਾ ਨਾ ਹਰਿੰਡਾ ਦੀਆਂ ਛਾਇਆ ਮਾਨਣਾ ਚੋਰ ਖੁਸ਼ ਵੇਖ ਕੇ ਹਨੇਰ ਡੱਲਿਆ ਲਿਆਣ ਛੇਤੀ ਆਪਣਾ ਦਲੇਰ ਡੱਲਿਆ ਅਸਾਂ ਨੇ ਨਿਸ਼ਾਨਾ ਫੇਰ ਅਜਮਾਉਣਾ ਨਹੀਂ ਬੀਤ ਗਾ ਵਕਤ ਫੇਰ ਹੱਥ ਆਉਣਾ ਨਹੀਂ ਜੋਗੀ ਵਾਂਗ ਛੱਡ ਮੇਰ ਤੇਰ ਡੱਲਿਆ ਲਿਆਣ ਛੇਤੀ ਆਪਣਾ ਦਲੇਰ ਡੱਲਿਆ ਸਤਿਗੁਰਾਂ ਦਾ ਹੁਕਮ ਵਜਾਉਣ ਲਈ ਚੌਧਰੀ ਡੱਲਾ ਆਪਣੀ ਛਾਉਣੀ ਵਿੱਚ ਪਹੁੰਚਾ ਸਾਰੀ ਗੱਲ ਦੱਸੀ ਸਿਪਾਹੀਆਂ ਨੇ ਸੁਣ ਕੇ ਆਖਿਆ ਚੌਧਰੀ ਸਾਹਿਬ ਇਸ ਤਰ੍ਹਾਂ ਸਾਥੋਂ ਮਰਿਆ ਨਹੀਂ ਜਾਂਦਾ ਜੰਗ ਵਿੱਚ ਪਰਖੇ ਤਾਂ ਜਾ ਸਕਦੇ ਹਾਂ ਪਰ ਆਪ ਰਾਈਫਲ ਮੂਹਰੇ ਖਲੋ ਕੇ ਜਾਨ ਦੇਣੀ ਸਾਡੇ ਵੱਸ ਨਹੀਂ ਬਹੁਤਾ ਪ੍ਰੇਮ ਆ ਕਲਗੀਆਂ ਵਾਲੇ ਨਾਲ ਤੇ ਆਪ ਬੰਦੂਕ ਦੇ ਸਾਹਮਣੇ ਖਲੋਵੋ ਨਿੰਮੂ ਝਾਣਾ ਹੋ ਕੇ ਗੁਰਦੇਵ ਦੇ ਸਾਹਮਣੇ ਆ ਕਹਿੰਦਾ ਮਹਾਰਾਜ ਕੋਈ ਨਹੀਂ ਮੰਨਦਾ ਸਤਿਗੁਰੂ ਕਹਿੰਦੇ ਤੂੰ ਖਲੋ ਜਾ ਨਿਸ਼ਾਨਾ ਮਾਰ ਲਈਏ ਕਹਿੰਦਾ ਗੁਰਦੇਵ ਇਸ ਤਰ੍ਹਾਂ ਤੇ ਮੇਰਾ ਹੌਸਲਾ ਵੀ ਨਹੀਂ ਡੈਂਦਾ ਕਲਗੀਆਂ ਵਾਲੇ ਨੇ ਆਖਿਆ ਬੈਠ ਫਿਰ ਆਰਾਮ ਨਾਲ ਤੈਨੂੰ ਸਿੱਖਾਂ ਦੀ ਪਰਖ ਕਰਕੇ ਦੱਸੀਏ ਮਹਾਰਾਜ ਨੇ ਆਵਾਜ਼ ਮਾਰ ਕੇ ਆਪਣੇ ਸਿੱਖਾਂ ਚੋਂ ਇੱਕ ਸਿੱਖ ਦੀ ਮੰਗ ਹੈ ਐਂ ਕੀਤੀ ਹੈ ਜਾਗਤ ਵੇ ਵਾਲੀ ਸਤਿਗੁਰ ਫੜ ਕੇ ਤੂੰ ਨਾਲੀ ਸਤਿਗੁਰ ਕਹਿੰਦੇ ਫਿਰ ਮਿਲੂ ਨਾ ਵੇਲਾ ਉੱਠੋ ਕੋਈ ਮਰਦ ਦਾ ਚੇਲਾ ਇਹ ਤਾਂ ਸਾਹਮਣੇ ਖਲੋ ਕੇ ਲਲਕਾਰ ਦੇ ਪਈ ਆਵੇ ਕੋਈ ਉਹ ਸੂਰਮਾ ਜਿਹੜਾ ਜਾਨ ਨੂੰ ਅਜਾਈ ਮੌਤੇ ਵਾਰ ਦੇ ਪਈ ਆਵੇ ਕੋਈ ਮਰਦਾਂ ਦਾ ਜੀਵਨ ਜੀ ਲੋ ਜਾਮ ਸ਼ਹਾਦਤ ਪੀ ਲੋ ਆਵੇ ਕੋਈ ਉਹਦਾ ਦਾਨਾ ਮੌਤ ਦਾ ਮੰਨੇ ਗਾਨਾ ਹੁਣ ਹੌਸਲਾ ਕਰੇ ਕੋਈ ਬਲਕਾਰੀ ਬਈ ਅੱਗੇ ਆਵੇ ਉਹ ਸੂਰਮਾ ਜਿਹਨੂੰ ਗੁਰਾਂ ਦੀ ਹਰਤ ਪਿਆਰੀ ਬਈ ਆਵੇ ਕੋਈ ਕਹਿਰਾਂ ਦੀ ਜੰਗ ਵਿੱਚ ਲੜਨਾ ਪਿੰਗਲੇ ਦੀ ਪਰਬਤ ਚੜਨਾ ਤੁਮੇ ਨਾ ਮਿੱਠਾ ਜਾਨਣ ਉੱਲੂ ਨਹੀਂ ਚੌਲੇ ਚਾਨਣ ਕੋਈ ਜਿੰਦ ਨੂੰ ਪਤਾ ਸੇ ਵਾਂਗੂ ਖਾਰ ਦੇ ਪਈ ਆਵੇ ਕੋਈ ਉਹ ਸੂਰਮਾ ਜਿਹੜਾ ਜਾਨ ਨੂੰ ਅਜਾਈ ਮੌਤੇ ਵਾਰ ਦੇ ਪਈ ਆਵੇ ਕੋਈ ਇੱਕ ਬੰਦਾ ਚਾਹੁੰਦੀ ਆਵੋ ਜਿਹਨੂੰ ਮੌਤ ਬੁਲਾਉਂਦੀ ਆਈ ਬਿਨ ਮਰਦਾ ਕਿਹੜਾ ਸਤਿਗੁਰੂ ਦਾ ਮਨ ਖੇੜਾ ਕਰੇ ਕਾਲ ਦੇ ਘੋੜੇ ਤੇ ਅਸਵਾਰੀ ਬਈ ਤੇਰੇ ਕੋਈ ਸਿੰਘ ਸੂਰਮਾ ਜਿਹਨੂੰ ਜਾਨ ਨਾਲ ਮੌਤ ਪਿਆਰੀ ਬਈ ਤੇਰੇ ਕੋਈ ਜਿਹਨੂੰ ਮੇਰੇ ਫਲ ਡੰਗੂ ਉਹ ਨਾ ਮੁੜ ਪਾਣੀ ਮੰਗੂ ਜੀਵਨ ਦਾ ਟੁੱਟੂ ਕਾਸਾ ਦੇਵੇਗੀ ਮੌਤ ਦਲਾਸਾ ਬਾਜੀ ਵਾਂਗਰਾਂ ਜਵਾਰੀਏ ਦੇ ਹਾਰ ਦੇ ਪਈ ਆਵੇ ਕੋਈ ਉਹ ਸੂਰਮਾ ਜਿਹੜਾ ਜਾਨ ਨੂੰ ਅਜਾਈ ਮੌਤੇ ਵਾਰ ਦੇ ਪਈ ਆਵੇ ਕੋਈ ਨੀ ਸ਼ੀਸ਼ੇ ਜੁੜਦੇ ਯੋਧੇ ਨੀ ਹਾਰ ਕੇ ਮੁੜਦੇ ਚੱਲੇ ਹੋਏ ਤੀਰ ਨੀ ਰੁਕਦੇ ਧਰਮੀਆਂ ਨੇ ਸਿਰ ਨੀ ਚੁਗਦੇ ਆਣ ਤਾਰੂ ਨੀ ਨਦੀ ਚਲਾਉਂਦੇ ਤਾਰੀ ਬਈ ਅੱਗੇ ਆਵੇ ਉਹ ਸੂਰਮਾ ਜਿਹਨੂੰ ਗੁਰਾਂ ਦੀ ਹਰਤ ਪਿਆਰੀ ਬਈ ਆਵੇ ਕੋਈ ਉੱਠੋ ਬਈ ਜੋਲਾ ਦਾਨੀ ਕਰ ਲੋ ਕੋਈ ਕਾਇਮ ਨਿਸ਼ਾਨੀ ਸਿੱਖੀ ਦਾ ਜੀਵਨ ਕੌੜਾ ਸਿੱਖੀ ਦਾ ਮਾਰਗ ਸੌੜਾ ਜਿਉਂਦੇ ਸਿੰਘ ਨੇ ਗੁਲਾਮੀਆਂ ਸਹਾਰਦੇ ਪਈ ਆਵੇ ਕੋਈ ਉਹ ਸੂਰਮਾ ਜਿਹੜਾ ਜਾਨ ਨੂੰ ਅਜਾਈ ਮੌਤੇ ਵਾਰਦੇ ਪਈ ਅੱਗੇ ਆਵੇ ਜਨਮ ਸਹੇਲੇ ਆ ਚੜ ਜਾ ਕੋਈ ਕਾਲ ਦੀ ਰੇਲੇ ਤਰੀਆ ਮੁੜ ਤੇਲ ਚੜਦੀ ਆ ਸਭਨੀ ਨੀ ਗਰੜ ਨਾ ਲੜਦੀ ਆਈ ਮੌਤ ਨਾ ਕਿਸੇ ਨੇ ਪਿੱਛੇ ਟਾਰੀ ਬਈ ਤੇਰੇ ਕੋਈ ਸਿੰਘ ਸੂਰਮਾ ਜਿਹਨੂੰ ਜਾਨ ਨਾਲ ਮੌਤ ਪਿਆਰੀ ਬਈ ਤੇਰੇ ਕੋਈ ਮਿਹਨਤ ਕਰ ਲੈਂਦੀ ਰਹੀ ਫੁੱਲ ਪਰਖੋ ਕੋਈ ਆਂਦੀ ਰਹੀ ਫੁੱਲ ਆਜ ਨਾ ਅੱਗੇ ਆਉਣਾ ਮੌਤ ਨਾਲ ਹੱਥ ਮਲਾਉਣਾ ਸੀਸ ਆਪਣੇ ਗੁਰਾਂ ਨੂੰ ਫੀਸ ਤਾਰ ਦੇ ਬਈ ਅੱਗੇ ਆਵੇ ਉਹ ਸੂਰਮਾ ਜਿਹੜਾ ਜਾਨ ਨੂੰ ਅਜਾਈ ਮੌਤੇ ਵਾਰ ਦੇ ਬਈ ਆਵੇ ਕੋਈ ਉੱਠੋ ਬਈ ਉੱਠੋ ਆਵੋ ਮੌਤ ਨਾਲ ਹੱਥ ਮਲਾਓ ਟਾਈਮ ਆ ਸਦਾ ਨੀ ਰਹਿਣਾ ਅਸਾਂ ਫਿਰ ਨਿੱਤ ਨੀ ਕਹਿਣਾ ਜੋਗੀ ਗੁਰਾਂ ਨੇ ਸੁਣਾਤੀ ਗੱਲ ਸਾਰੀ ਬਈ ਅੱਗੇ ਆਵੇ ਉਹ ਸੂਰਮਾ ਜਿਹਨੂੰ ਗੁਰਾਂ ਦੀ ਹਰਤ ਪਿਆਰੀ ਬਈ ਆਵੇ ਕੋਈ
ਸਤਿਗੁਰਾਂ ਦੇ ਪਿਆਰੇ ਮੁਖ ਚੋਂ ਇਹ ਗੱਲ ਸੁਣ ਕੇ ਦੋ ਸਿੱਖ ਨਸੇ ਆਉਂਦੇ ਨੇ। ਇੱਕ ਦਸਤਾਰ ਬੰਨ ਰਿਹਾ, ਦੂਸਰਾ ਉਸ ਤਰ੍ਹਾਂ ਭੱਜਾ ਆਉਂਦਾ। ਇਤਿਹਾਸ ਕਹਿੰਦਾ ਇਹ ਦੋਵੇਂ ਪਿਓ ਪੁੱਤ ਸਨ, ਇੱਕ ਅੱਗੇ ਖਲੋਤਾ ਇੱਕ ਪਿੱਛੇ ਖਲੋਤਾ। ਵੀਰ ਸਿੰਘ ਤੇ ਧੀਰ ਸਿੰਘ ਪਿਓ ਪੁੱਤ ਝਗੜਾ ਕਰਦੇ ਨੇ। ਪਿਓ ਆਂਦਾ ਉਹ ਮੈਨੂੰ ਵਾਰ ਸਾਂਭ ਲੈਣ ਦੇ, ਪੁੱਤਰ ਕਹਿੰਦਾ ਮੈਨੂੰ ਸ਼ਹੀਦੀ ਬਾਟਾ ਪੀ ਲੈਣ ਦੇ। ਡੱਲਾ ਬੜਾ ਹੈਰਾਨ ਹੈ, ਇਹਨਾਂ ਲੋਕਾਂ ਨੇ ਦੁਨੀਆਂ ਉੱਤੇ ਆਵਾਜਾਈ ਐਵੇਂ ਮਿਥੀ ਹੈ, ਇਹ ਜੀਵਨ ਵਾਰ ਵਾਰ ਨਹੀਂ ਲੱਭਣਾ। ਕਲਗੀ ਵਾਲੇ ਪਾਤਸ਼ਾਹ ਵੇਖ ਰਹੇ ਨੇ ਇਸ ਚੋਜ ਨੂੰ। ਕਲਗੀ ਵਾਲੇ ਪਾਤਸ਼ਾਹ ਕਹਿੰਦੇ ਉਹ ਬਹਾਦਰੋ ਦੋਵੇਂ ਖਲੋ ਜੋ, ਨਿਸ਼ਾਨਾ ਦੋਵਾਂ 'ਚ ਵੱਜੇਗਾ। ਡੱਲਾ ਕਹਿੰਦਾ ਮਹਾਰਾਜ ਇਹਨਾਂ ਨੂੰ ਮੌਤ ਤੋਂ ਡਰ ਨਹੀਂ ਲੱਗਦਾ। ਕਲਗੀ ਵਾਲੇ ਪਾਤਸ਼ਾਹ ਕਹਿੰਦੇ ਬਹਾਦਰਾਂ ਦੀ ਕੌਮ ਵਿੱਚੋਂ ਹੈ, ਬਾਬੇ ਜੈਤੇ ਦੀ ਕੌਮ ਵਿੱਚੋਂ ਨੇ, ਇਹ ਮਜ਼ਬੀ ਸਿੰਘ ਸੂਰਮਿਆਂ ਦੀ ਬੜੀ ਵਾਰਾਂ ਪਰਖ ਹੋਈ ਹੈ। ਅਸੀਂ ਜਦੋਂ ਚਮਕੌਰੋਂ ਚੱਲੇ ਹਾਂ ਉਦੋਂ ਸੰਗਤ ਸਿੰਘ ਦੇ ਸਿਰ ਤੇ ਕਲਗੀ ਤੋੜਾ ਦੇ ਕੇ ਨਿਕਲੇ ਹਾਂ। ਇਹਨਾਂ ਦੇ ਵੱਡ ਵਡੇਰੇ ਬਾਬੇ ਜੈਤੇ ਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਆਪਣੇ ਸਿਰ ਨੂੰ ਤਲੀ ਤੇ ਰੱਖ ਕੇ ਅਨੰਦਪੁਰ ਸਾਹਿਬ ਪਹੁੰਚਾਇਆ। ਚੌਧਰੀ ਡੱਲਾ ਕਹਿੰਦਾ ਮਹਾਰਾਜ ਹੋਰ ਵੀ ਕਿਤੇ ਪਰਖ ਕੀਤੀ ਹੈ? ਮਹਾਰਾਜ ਕਹਿੰਦੇ ਪਰਖ ਵਿੱਚੋਂ ਨਿਕਲੇ ਨੇ, ਇਹ ਪਰਖੇ ਹੋਏ ਨੇ। ਕਲਗੀ ਵਾਲੇ ਪਾਤਸ਼ਾਹ ਕਹਿੰਦੇ ਬਹਾਦਰੋ ਸਾਹਮਣੇ ਖਲੋ ਜੋ, ਯਾਦ ਰੱਖੋ ਗੋਲੀ ਇੱਕ ਵਿੱਚੋਂ ਦੀ ਨਹੀਂ ਲੰਘੇਗੀ, ਚੱਲੀ ਗੋਲੀ ਤੇ ਦੋਹਾਂ ਵਿੱਚੋਂ ਦੀ ਲੰਘੇਗੀ। ਸੂਰਮੇ ਸਾਹਮਣੇ ਖਲੋਤੇ ਨੇ, ਪਰ ਕਿਵੇਂ ਹੋ ਰਹੀ ਹੈ? ਸਮਾਂ ਹੋ ਚੱਲਿਆ ਹੈ। ਆਖਰੀ ਛੰਦ ਵਿੱਚ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਜਿਵੇਂ ਪਰਖ ਕੀਤੀ ਹੈ ਉਸ ਵੇਲੇ ਦਾ ਸੀਨ ਇਉਂ ਬਿਆਨ ਕੀਤਾ ਜਾ ਰਿਹਾ ਹੈ, ਧਿਆਨ ਨਾਲ ਸੁਣੋ, ਇਉਂ ਬੇਨਤੀ ਕੀਤੀ ਜਾ ਰਹੀ। ਸਤਿਗੁਰ ਜੀ ਕਲਗੀਆਂ ਵਾਲੇ ਦੀਨ ਦੁਨੀਆਂ ਦੇ ਰਖਵਾਲੇ, ਖਾੜੀ ਉੱਪਰ ਸਟੇਜ ਲਲਕਾਰ ਕਹਿੰਦੇ ਨੇ, ਸਾਨੂੰ ਇੱਕ ਬੰਦਾ ਚਾਹੀਦਾ ਦਤਾਰ ਕਹਿੰਦੇ ਨੇ। ਦੋ ਸਿੰਘਾਂ ਗੱਲ ਸੁਣੀ ਸਤਿਗੁਰ ਦੀ, ਕਹਿੰਦੇ ਦਾਤ ਅੱਡ ਗੇਟ ਦੇ ਰਥੋਰ ਦੀ, ਆ ਗਏ ਆਪਾਂ ਬੇਟ ਗੁਰਾਂ ਦੇ ਕਰਨ ਬਦਲੇ, ਦੋਵੇਂ ਖੜੇ ਪਿਓ ਪੁੱਤਰ ਮਰਨ ਬਦਲੇ। ਵੀਰ ਸਿੰਘ ਕਹਿੰਦਾ ਸੁਣੋ ਮੇਰੀ ਗੱਲ ਜੀ, ਸਿੱਧਾ ਛੱਡਿਓ ਨਿਸ਼ਾਨ ਮੇਰੇ ਵੱਲ ਜੀ, ਮੈਨੂੰ ਕਿਸੇ ਗੱਲੋਂ ਸੰਗਤ ਦਵੇ ਨਾ ਨਿੰਦ ਜੀ, ਤੁਹਾਡੀ ਪਹਿਲਾਂ ਆਵਾਜ਼ ਸੁਣੀ ਮੈਂ ਗੁਰੂ ਗੋਬਿੰਦ ਜੀ। ਵੀਰ ਸਿੰਘ ਕਹਿੰਦਾ ਸੁਣਿਓ ਦਤਾਰ ਜੀ, ਤੁਹਾਡੀ ਪਹਿਲਾਂ ਮੈਂ ਸੁਣੀ ਲਲਕਾਰ ਜੀ, ਮੇਰੀ ਅਰਜ਼ੀ ਕਬੂਲ ਦਰ ਕਾਰ ਨਾ ਦੇਣਾ, ਮੇਰੇ ਪਿਤਾ ਨੂੰ ਨਿਸ਼ਾਨਾ ਪਹਿਲੋਂ ਮਾਰ ਨਾ ਦੇਣਾ। ਡੱਲਾ ਹੁੰਦਾ ਸੀ ਹੈਰਾਨ ਇੰਜ ਤੱਕ ਕੇ, ਹੁੰਦਾ ਸੀ ਹੈਰਾਨ ਇੰਜ ਤੱਕ ਕੇ, ਕਿੱਡੇ ਖੁਸ਼ ਨੇ ਮੌਤ ਪੁੜੀ ਫੱਕ ਕੇ। ਇਹਨਾਂ ਦੁਨੀਆਂ ਤੇ ਸੌਖੀ ਆਵਾਜ਼ਾ ਵੀ ਮਿਥੀ ਹੈ, ਇਹਨਾਂ ਸਿੰਘਾਂ ਨੇ ਤਾਂ ਮੌਤ ਵੀ ਖਡਾ ਵੀ ਮਿਥੀ ਹੈ। ਦੇਖੋ ਪਤਾ ਜੇ ਰਹੁਲ ਜਿਹਨੂੰ ਡੰਗ ਦਿਓ, ਦਿਲ ਉਸ ਦਾ ਖੂਨ ਨਾਲ ਰੰਗ ਦਿਓ, ਖੁਸ਼ ਦੇਸ ਦੇ ਰਹੇ ਇੱਦਾਂ ਲਲਕਾਰ ਦੇ ਖੜੇ, ਪਤਾ ਲੱਗਦਾ ਨੀ ਮੌਤ ਕਿਉਂ ਮੰਗਾਰ ਦੇ ਖੜੇ। ਅੱਜ ਵੀ ਦੋਵੇਂ ਸੀ ਪਿਓ ਪੁੱਤਰਾ, ਪੁੱਤ ਪਿਓ ਨੂੰ ਦਿੰਦਾ ਓ ਉੱਤਰ, ਪਿਤਾ ਪਿੱਛੇ ਰੋ ਤੂੰ ਸੇਵਾ ਦੇ ਕਮਾਉਣ ਬਦਲੇ, ਮੈਂ ਤਾਂ ਖੜਾ ਹਾਂ ਗੋਲੀ ਦੇ ਮੂਹਰੇ ਆਉਣ ਬਦਲੇ। ਪਿਤਾ ਨੇ ਇਸ ਤਰ੍ਹਾਂ ਦੱਸਿਆ, ਪਿਤਾ ਨੇ ਇਸ ਤਰ੍ਹਾਂ ਦੱਸਿਆ, ਤੈਥੋਂ ਪਹਿਲਾਂ ਮੈਂ ਬਚੜਿਆ ਨਸਿਆ, ਮੈਂ ਤਾਂ ਸੁਣਿਆ ਸੁਨੇਹਾ ਜਦੋਂ ਗੁਰਾਂ ਕੱਲਿਆ, ਹੱਕ ਮੇਰਾ ਪੁੱਤਰਾ ਦੁਕਾ ਤੋਂ ਆਣ ਮੱਲਿਆ। ਸਤਿਗੁਰੂ ਜੀ ਨੇ ਤੇਰੇ ਲਾਲ ਕਰਕੇ, ਗੁਰੂ ਜੀ ਨੇ ਤੇਰੇ ਲਾਲ ਕਰਕੇ, ਚੁੱਕੀ ਰਾਹੁਲ ਬਾਰੂਦ ਨਾਲ ਪਾਰ ਕੇ, ਕਹਿੰਦੇ ਦੋਵੇਂ ਹੀ ਖਲੋ ਜੋ ਐ ਨਿਸ਼ਾਨਾ ਵੱਜਣਾ, ਸਾਨੂੰ ਪਤਾ ਨਹੀਂ ਦੋਹਾਂ ਦੇ ਵਿੱਚੋਂ ਕਿਹਨ ਭੱਜਣਾ। ਟੱਪਿਆ ਤੇ ਹੋਇਆ ਉੱਚੀ ਖੜਕਾ, ਲੱਗਾ ਕੰਮ ਦਿਲਿਆਂ ਦੇ ਦਿਲ ਧੜਕਾ, ਦੰਗ ਰਹਿ ਗਏ ਲੋਕ ਤੱਕਦੇ ਹੈਰਾਨ ਸੀ ਖੜੇ, ਦੋਵੇਂ ਸਿੰਘ ਮੂਰੇ ਅਮਰੇ ਅਮਾਨ ਸੀ ਖੜੇ। ਮੁੱਖੋਂ ਹੱਸ ਕੇ ਤੇ ਆਖਰੇ ਗੋਪਾਲ ਸੀ, ਐਸ ਚੌਧਰੀ ਜਵਾਨ ਸਾਡੇ ਨਾਲ ਸੀ, ਕੱਚੀ ਤੇਗ ਨੇ ਕਿ ਚੌਧਰੀ ਜੀ ਜੰਗ ਜਿੱਤਣਾ, ਭਾਵੇਂ ਸਾਣੀ ਉੱਤੇ ਉਸ ਨੂੰ ਲਗਾਈਏ ਕਿਤਨਾ। ਯੋਧਿਆਂ ਦੀ ਜੰਗ ਚ ਸਵਾਰਨਾ, ਯੋਧਿਆਂ ਦੀ ਜੰਗ ਚ ਸਵਾਰਨਾ, ਜਿੰਨਾ ਪੀਤਾ ਅੰਮ੍ਰਿਤ ਖੰਡ ਤਾਰਨਾ, ਤੇਰੇ ਯੋਧਿਆਂ ਦੇ ਦਿਲ ਈਰਖਾ ਹੈ ਮੱਚਦੀ, ਹੁੰਦੀ ਜੋਰੀ ਨੂੰ ਪਰਖ ਲਾ ਲਿਆ ਤੇ ਕੱਚ ਦੀ। ਡੱਲਾ ਹੱਥ ਜੋੜ ਆਖਰਾ ਪੁਕਾਰ ਜੇ, ਤੁਸਾਂ ਦੇਣਾ ਸੀ ਨਿਸ਼ਾਨਾ ਲਾਂਬੇ ਮਾਰ ਜੇ, ਕਦੇ ਬਹਿੰਦਾ ਨਾ ਮੈਂ ਦਾਤ ਆ ਪਛਾੜੀ ਹੱਟ ਕੇ, ਮੂਰੇ ਰਾਹੁਲ ਦੇ ਆਣ ਮੈਂ ਖਲੋਂਦਾ ਡੱਟ ਕੇ। ਅਸਲੀ ਤੇ ਸੱਚੀਆਂ ਕਹਾਣੀਆਂ, ਰਹਿ ਜਾਂਦੇ ਬੋਲ ਤੋਲ ਤੇ ਨਿਸ਼ਾਨੀਆਂ,
ਗੋਲੀ ਰੋਕਣੇ ਤੋਂ ਕਦੋਂ ਨੇ ਜਵਾਨ ਸੰਗ ਦੇ ਜਿਹੜੇ ਆਪ ਸਿੱਖ ਲੋ ਤੇ ਮੂੰਹ ਮੌਤ ਮੰਗਦੇ ਚੱਲੇ ਹੱਥ ਜੋੜ ਗੁਰਾਂ ਨੂੰ ਸੁਣਾ ਲਿਆ ਹੱਥ ਜੋੜ ਗੁਰਾਂ ਨੂੰ ਸੁਣਾ ਲਿਆ ਮੇਰੀ ਅਰਜ਼ੀ ਕਬੂਲੋ ਬਾਜਾਂ ਵਾਲਿਆ ਹੱਥੀ ਅੰਮ੍ਰਿਤ ਛਕਾਓ ਮੈਨੂੰ ਆਪ ਗੁਰੂ ਜੀ ਸਿੰਘ ਇਹੋ ਜਿਹਾ ਸਜਾਓ ਮੈਨੂੰ ਆਪ ਗੁਰੂ ਜੀ ਇਹਨਾਂ ਪਿਆਰਿਆਂ ਨੂੰ ਹੁਕਮ ਸੁਣਾਇਆ ਗਿਆ ਪਿਆਰਿਆਂ ਨੂੰ ਹੁਕਮ ਸੁਣਾਇਆ ਗਿਆ ਖੰਡ ਤਾਰ ਵਾਲਾ ਅੰਮ੍ਰਿਤ ਬਣਾਇਆ ਗਿਆ ਤਾਰ ਵਾਲਾ ਅੰਮ੍ਰਿਤ ਬਣਾਇਆ ਗਿਆ ਸਿੱਧਾ ਅੱਗ ਵਿੱਚ ਪੈ ਗਿਆ ਸਪਰਿੰਗ ਹੋ ਗਿਆ ਜੋਗੀ ਕਹਿੰਦਾ ਚੋਰੀ ਤੋਂ ਡਲਾ ਸਿੰਘ ਹੋ ਗਿਆ ਜਦੋਂ ਸਤਿਗੁਰਾਂ ਫੈਰ ਕੀਤਾ ਬੰਦੂਕ ਦੀ ਗੋਲੀ ਸਿੰਘਾਂ ਦੇ ਉੱਪਰ ਦੀ ਲੰਘ ਗਈ ਅਮਨਾ ਅਮਾਨ ਖਲੋਤੇ ਸਿੰਘਾਂ ਨੂੰ ਆਵਾਜ਼ ਮਾਰ ਕੇ ਕਲਗੀਆਂ ਵਾਲੇ ਪਾਤਸ਼ਾਹ ਨੇ ਛਾਤੀ ਨਾਲ ਲਾਇਆ ਚੌਧਰੀ ਡੱਲਾ ਵਜਦ ਵਿੱਚ ਆਣ ਕੇ ਕਹਿਣ ਲੱਗਾ ਮਹਾਰਾਜ ਜੇ ਗੋਲੀ ਉੱਪਰੋਂ ਦੀ ਲੰਘਾ ਦੇਣੀ ਸੀ ਮੈਨੂੰ ਦੱਸ ਲੈਂਦੇ ਹੋ ਸਾਹਮਣੇ ਮੈਂ ਹੀ ਖਲੋ ਜਾਂਦਾ ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ ਚੌਧਰੀ ਜੀ ਇੱਥੇ ਦਿਲਾਂ ਦੀ ਪਰਖ ਹੋਣੀ ਸੀ ਦੱਸ ਕੇ ਕੋਈ ਗੱਲ ਨਹੀਂ ਕੀਤੀ ਜਾ ਸਕਦੀ ਸੂਰਮੇ ਹੀ ਔਖੀ ਵੇਲੇ ਸਾਥ ਨਿਭਾਇਆ ਕਰਦੇ ਨੇ ਇਹਨਾਂ ਨੇ ਅੰਮ੍ਰਿਤ ਛਕਿਆ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਲੇ ਲੋਕ ਮੌਤ ਨੂੰ ਮਜ਼ਾਕਾ ਕਰਦੇ ਨੇ ਹੱਥ ਜੋੜ ਕੇ ਚੌਧਰੀ ਡੱਲੇ ਨੇ ਕਿਹਾ ਮਹਾਰਾਜ ਇਹ ਅੰਮ੍ਰਿਤ ਦੀ ਦਾਤ ਮੈਨੂੰ ਵੀ ਬਖਸ਼ੋ ਸਤਿਗੁਰਾਂ ਦੇ ਹੁਕਮ ਨਾਲ ਅੰਮ੍ਰਿਤ ਤਿਆਰ ਕੀਤਾ ਗਿਆ ਇਹਨੂੰ ਛਕਾ ਕੇ ਇਹਦਾ ਨਾਮ ਡੱਲਾ ਸਿੰਘ ਰੱਖਿਆ ਗਿਆ ਅੱਜ ਵੀ ਸਾਡੇ ਦੇਸ਼ ਵਿੱਚ ਚੌਧਰੀ ਡੱਲੇ ਦੀ ਔਲਾਦ ਕਾਇਮ ਹੈ ਹਰ ਮੋਰਚੇ 'ਚ ਉਹ ਸਿੱਖੀ 'ਚ ਹਿੱਸਾ ਲੈਂਦੇ ਨੇ ਇਹ ਪ੍ਰੋਗਰਾਮ ਟੈਕਸਲਾ ਟੀਵੀ ਦੇ ਨਿਰਮਾਤਾ ਦੇ ਹੁਕਮ ਨਾਲ ਪੇਸ਼ ਕੀਤਾ ਗਿਆ ਅੱਜ ਦੇ ਪ੍ਰੋਗਰਾਮ ਨੂੰ ਮੁੱਖ ਰੱਖ ਕੇ ਜਿਹੜੇ ਸੱਜਣਾਂ ਨੇ ਸਾਨੂੰ ਇਨਾਮ ਭੇਜੇ ਨੇ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਦੇ ਸਾਥੀ 101 ਰੁਪਇਆ ਭੇਜਦੇ ਨੇ ਬਾਬਾ ਕਾਨ ਸਿੰਘ ਸਾਹਿਬ ਜੀ ਤਰਨਾ ਦਲ ਦੇ ਜਥੇਦਾਰ 101 ਰੁਪਇਆ ਭੇਜਦੇ ਨੇ ਜਥੇਦਾਰ ਮੋਹਨ ਸਿੰਘ ਤੁਰ ਦੇ ਨਾਮ ਤੋਂ 101 ਰੁਪਇਆ ਹਾਜ਼ਰ ਹੈ ਹੋਰ ਬਹੁਤ ਸਾਰੇ ਸੱਜਣਾਂ ਵੱਲੋਂ ਮੇਰੇ ਮਿੱਤਰਾਂ ਦੀ ਦੁਨੀਆਂ ਵਿੱਚੋਂ ਪੂਰਨ ਸਿੰਘ ਪਹਿਲਵਾਨ 101 ਰੁਪਇਆ ਭੇਜਦੇ ਨੇ ਸਰਿਆਲੇ ਵਾਲੇ ਸਰਪੰਚ ਸਾਹਿਬ 101 ਰੁਪਇਆ ਭੇਜਦੇ ਨੇ ਸਾਡੇ ਪ੍ਰਿੰਸੀਪਲ ਸਾਹਿਬ ਸਵਰਨ ਸਿੰਘ ਜੀ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਦੇ ਇੰਚਾਰਜ 101 ਰੁਪਇਆ ਭੇਜਦੇ ਨੇ ਹੋਰ ਮੇਰੇ ਬਹੁਤ ਸਾਰੇ ਸੱਜਣਾਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਆਏ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਚੰਗੀਆਂ ਕੈਸਟਾਂ ਸੁਣਨ ਲਈ ਟੈਕਸਲਾ ਟੀਵੀ ਦੀ ਕੈਸਟ ਖਰੀਦੋ ਤੇ ਸਦਾ ਸੁਖ ਮਾਣੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।